जिहड़ा अज इकत्रता हुई आ, उम्मीद करते हैं कि ये गल्लां नूं छड्ड के भी भाई मेरे नाल बंदे जाते हैं मैनू अगे ला दो, कोई कहिंदा मेरे नाल संगत जाते हैं मैनू अगे ला दो, नहीं। असी जिवें पुराने समें दौरान साडी कौम मते भगाउंदे हुंदे सीगे, सरबत खालसे हुंदे सी, उहनां दे विच्चों जथेदार थापे जांदे, उहनां दे विच्चों अगवाई करन वाले बंदे थापे जांदे सी, उस तरीके नाल ही सानूं अज रवायतां नूं अगे लिआउण दी लोड़ आ, ये गल करन दी लोड़ आ। पर इहदे लई सब तों पहलां सानूं आपदे हर बंदे नूं मैं कहूँगा भी धौण दे विच्चों भाई वह गल कढ़नी पैणी भी मैं वड्डा है जां मैनूं ज़्यादा समझ है। असीं समर्पित हो जाइए कि भी असीं गुरु नूं समर्पित हाँ, असीं पंजाब पंजाबीयत नूं समर्पित हाँ, इहनूं समर्पित हो के जदों असीं चलांगे भी नहीं, जो कौम ने करता, जो संगत ने करता, जो पंजाब दे लोकां ने करता, उह सानूं मंजूर होगा। इस करके तां जाके मसलां दे हल निकलणे आ। पुरातन समें दे विच वी सिख कौम दिवाली दे दिनां विच अकाल तख्त साहिब ते इकट्ठे हो के विचार वटांदरे करदी हुंदी सी कि कौम ने अगे किस तरह वधना, उहदे संबंध च अज पुरातन जिहड़ी रवायत आ उहनूं अगे तोरिया गया। सरबत खालसा होया सी चब्बे की धरती ते उदों वड्डा इकट्ठ नहीं किते हो सकता, उहदी भी आउटपुट कौम नूं मिली नहीं, उस तो बिना भी हरेक बंदा स्टेज ते तां बोली जांदे आपां, ग्राउंड ते कम बहुत घट हो रहा है। अमृतसर के गुरद्वारा शहीदगंज विखे सिख पंथ वालों एक वड्डा इकट्ठ किया गया, जिसकी अगवाई भाई दलजीत सिंह बिट्टू वालों की गई। इस मौके गलबात करते हुए भाई दलजीत सिंह बिट्टू ने कहा कि आने वाले दहाके दे विच सिख पंथ लई बहुत ही महत्वपूर्ण होने वाला है, इस दे विच सिख पंथ विच वड्डे बदलाव वेखण नूं मिल सकते हैं, तो उन्होंने मुराद है कि श्री अकाल तख्त साहिब तो जिथे कि एक परिवार के प्रबंध हेठा अकाल तख्त साहिब चल रहा है, इस मौके उत्ते उन्हां वल्लों ये कहा जांदा है कि ये बहुत ही मंदभागा है। एक परिवार के प्रबंध हेठा किस तरीके दे नाल श्री अकाल तख्त साहिब दे विच सारे कारज हो रहे हैं, इसनों इस प्रबंध तो आज़ाद करवाना उन्हां दा मुख टीचा है। होर इस मौके दे उत्ते उन्हां वल्लों की कहा जांदा है वो तुसीं आप सुन लवो। देखो बिल्कुल बिल्कुल ये गल सही है, वड्डे वड्डे इकट्ठ होए चब्बे की धरती बरगाड़ी, तो इस तों अलावा होर बड़े थावां दे उत्ते इकत्रता सम्मेलन होए, वख वख पंथक धिरां इकट्ठियां होईयां, विचार गोष्ठियां होईयां, प्रचार होए, स्टेजां दे उत्ते विचार रखे गए किवें असीं अगे ब्यौंतबंदी करनी आ, पर उदों अगे नहीं गल तुरदी। अज अमृतसर दे विच बहुत वड्डा एक विचार गोष्ठी सम्मेलन रख्या गया, तो इहदे विच्चों अगे असीं किवें तुरना, किहड़े राह तुरना, अज ते अकाल तख्त साहिब दी मर्यादा नूं किवें बहाल करना है, किवें मसंदां तों आजाद कराउणे ने गुरद्वारिआं दे प्रबंध, ये सारियां गल्लां विचारां होईआं ने, पर उहदे लई साडे कोल नीती कोई नहीं है। असीं थोड़ी गिणती हज़ारां थावां ते खिंडे होए हां, दुश्मन ताकतवर इक थां है, तो ये मैं वार वार बहुत समय का दुहाई दे रहा कि साडे मसले साडे बुखरेमे उड्डे वड्डे नहीं आ, जिड्डा वड्डा हमला साडी पंथ साडी कौम साडे पंजाब पंजाबी उत्ते हो रहा, सानू जे अज ना असी इकट्ठे होकर ठलिया तो ये नुकसान ये नतीजे बड़े माड़े निकल रहे। इस करके जरा अज इकत्रता हुई आ, उम्मीद करते हैं कि ये गल्लां नूं छड्ड के भी भाई मेरे नाल बंदे जाते हैं मैनू अगे ला दो, कोई कहिंदा मेरे नाल संगत जाते हैं मैनू अगे ला दो, नहीं। असी जिवें पुराने समें दौरान साडी कौम मते भगाउंदे हुंदे सीगे, सरबत खालसे हुंदे सी, उहनां दे विच्चों जथेदार थापे जांदे, उहनां दे विच्चों अगवाई करन वाले बंदे थापे जांदे सी, उस तरीके नाल ही सानूं अज रवायतां नूं अगे लिआउण दी लोड़ आ, तां जाके जिथे कोई सरबत खालसा भाई करो इकट्ठ करो, तो उत्थे जिथे उस इकट्ठ दे विच्चों जिहड़े बंदे जिन्हां नूं सरबत पूरा पूरी कौम जिहनूं मानता दे दिंदी आ, उहो जिहे बंदे नूं अगे ला दिओ, ये गल करन दी लोड़ आ। पर इहदे लई सब तों पहलां सानूं आपदे हर बंदे नूं मैं कहूँगा भी धौण दे विच्चों भाई वह गल कढ़नी पैणी भी मैं वड्डा है जां मैनूं ज़्यादा समझ है, असीं समर्पित हो जाइए कि असीं गुरु नूं समर्पित हाँ, असीं पंजाब पंजाबीयत नूं समर्पित हाँ, इहनूं समर्पित हो के जदों असीं चलांगे भी नहीं, जो कौम ने करता, जो संगत ने करता, जो पंजाब दे लोकां ने करता, उह सानूं मंजूर होगा। इस करके तां जाके मसलां दे हल निकलणे आ। पर मैं कहना कि देखो इत्थे अज इकट्ठ होया, कुछ दिन पहलां मन साहब ने इकट्ठ रखिया सीगा, जां उदों पहलां भी कुछ इकट्ठ होए ने, तो ये इकट्ठ सारे कथां होण, ये नहीं है अज 10 बजे बंदियां इत्थे आ गईआं, कल नूं कोई होर 10 बजे बंदियां इकट्ठे हो के कह रहे असीं इकत्रता रखिए दूजे नूं स्नेह दें, नहीं। मैं कहना
ਸੁਨੇਹਾ ਵੀ ਨਾ ਕੋਈ ਦੇਵੇ, ਪਤਾ ਲੱਗ ਜਾਵੇ ਨਾ। ਤਾਂ ਉਹ ਇਹ ਨਹੀਂ ਬਈ ਮੈਨੂੰ ਫਲਾਣੇ ਨੇ ਸੱਦਿਆ ਮੈਂ ਤਾਂ ਜਾਣਾ, ਜਾਂ ਮੈਨੂੰ ਫਲਾਣੇ ਦਾ ਕਾਰਡ ਆਇਆ ਜਾਂ ਚਿੱਠੀ ਆਈ ਆ ਜਾਂ ਫੋਨ ਆਇਆ। ਮੈਂ ਕਹਿੰਦਾ ਉਹ ਸੋਚੇ ਵੀ ਨਹੀਂ ਯਾਰ, ਮੈਂ ਜਾ ਰਿਹਾ ਤਾਂ ਮੈਂ ਆਪਣੀ ਕੌਮ ਲਈ ਜਾ ਰਿਹਾ, ਮੈਂ ਆਪਣੇ ਪੰਜਾਬ ਲਈ ਜਾ ਰਿਹਾ। ਇਹ ਬੰਦਾ ਸੋਚ ਕੇ ਤੁਰੂਗਾ ਫਿਰ ਇਹ ਮਸਲਿਆਂ ਦਾ ਬਾਈ ਕੋਈ ਹੱਲ ਨਿਕਲਣਾ ਨਹੀਂ। ਅਸੀਂ ਆਪੋ ਥਾਂ ਆਪੋ ਆਪਣੀ ਥਾਂ ਫਿਰ ਡੁੜਵੀ ਵਜਾਈ ਜਾਣੀ ਆ, ਦੁਸ਼ਮਣ ਨੇ ਸਾਨੂੰ ਇਕੱਲੇ ਇਕੱਲੇ ਨਖੇੜ ਕੇ ਕੁੱਟੀ ਜਾਣਾ ਅਤੇ ਦੱਬੀ ਜਾਣਾ। ਲੱਖਾਂ ਇੱਥੇ ਜਥੇਬੰਦੀਆਂ ਸਾਡੇ, ਖਾਸ ਕਰਕੇ ਪੰਜਾਬ ਦੇ ਵਿੱਚ ਲੱਗੇ, ਜਦੋਂ ਅਸੀਂ ਕਿਤੇ ਵੀ ਇਕੱਤਰਤਾ ਰੱਖਦੇ ਉੱਥੇ ਇੱਕ ਨਵੀਂ ਜਥੇਬੰਦੀ ਹੋਂਦ ਵਿੱਚ ਆ ਜਾਂਦੀ ਹੈ। ਐਸਾ ਨਹੀਂ ਹੋਣਾ ਚਾਹੀਦਾ, ਬਹੁਤ ਬਣੀਆਂ ਹੋਈਆਂ ਜਥੇਬੰਦੀਆਂ ਉਹਨਾਂ ਦਾ ਘਟਾ ਹੋਣਾ ਚਾਹੀਦਾ ਅਤੇ ਜਥੇਬੰਦੀ ਇੱਕ ਜਿਹੜੀ ਹੋਵੇ ਉਹਨੂੰ ਮਜ਼ਬੂਤ ਕੀਤਾ ਜਾਵੇ ਤਾਂ ਬਾਲ ਹੈ। ਦੇਖੋ ਜਥੇਬੰਦੀਆਂ ਦਾ ਹੋਣਾ ਜਾਂ ਨਾ ਹੋਣਾ ਬਾਹਲਾ ਮੈਂ ਨਹੀਂ ਰੱਖਦਾ, ਜੇ ਜਥੇਬੰਦੀਆਂ ਹੋਣ ਕਿਵੇਂ ਕੋਈ ਫਰਕ ਨਹੀਂ ਪੈਂਦਾ। ਹੁਣ ਆਪਾਂ ਇੱਕ ਉਦਾਹਰਨ ਆਪਣੇ ਸਾਹਮਣੇ ਮਿਸਲਾਂ ਦੀ ਉਦਾਹਰਨ, ਮਿਸਲਾਂ ਆਪੋ ਆਪਣੇ ਥਾਂ ਸੀ, ਜਦੋਂ ਆਪਸ ਮੇਂ ਲੜੇ ਵੀ, ਕਤਲੋ ਗਾਰਤ ਵੀ ਇੱਕ ਦੂਜੇ ਦੀ ਹੋਈ, ਪਰ ਜਦੋਂ ਇਕੱਠੇ ਹੋ ਗਏ ਇੱਕ ਨਿਸ਼ਾਨ ਦੇ ਹੇਠ ਤਾਂ ਰਾਜ ਭਾਗ ਕਾਇਮ ਕਰਦੇ, ਕੋਈ ਫਰਕ ਨਹੀਂ ਪੈਂਦਾ ਜੇ ਜਥੇਬੰਦੀਆਂ 20 ਆ ਭਾਵੇਂ 50 ਬਣ ਜਾਣ। ਪਰ ਘੱਟੋ ਘੱਟ ਜਿਹੜੇ ਸਾਂਝੇ ਮੁੱਦੇ ਨੇ ਸਾਡੇ, ਕੌਮੀ ਮੁੱਦੇ ਨੇ, ਪੰਜਾਬ ਦੇ ਮੁੱਦੇ ਨੇ, ਸਾਂਝੇ ਮਸਲੇ ਨੇ, ਉਹਨਾਂ ਦੇ ਉੱਤੇ ਇਕੱਠੇ ਹੋਣ ਦੀ ਲੋੜ ਆ, ਸਾਨੂੰ ਸੰਵਾਦ ਰਚਾਉਣ ਦੀ ਲੋੜ ਆ, ਜਿਹੜੀ ਬਹੁਤ ਵੱਡੀ ਗੱਲ ਆ। ਜਿਹੜੀਆਂ ਵਿਚਾਰ ਗੋਸ਼ਟੀਆਂ ਸਾਡੇ ਗੁਰੂਆਂ ਨੇ ਕੀਤੀਆਂ, ਵਿਰੋਧੀ ਧਿਰਾਂ ਨਾਲ ਜਾ ਕੇ, ਦੁਸ਼ਮਣਾਂ ਨਾਲ ਜਾ ਕੇ ਵੀ ਬੈਠੇ, ਉੱਥੇ ਵਿਚਾਰ ਚਰਚਾ ਕੀਤੀ। ਪੰਜਾਬ ਦੇ ਵਿੱਚ ਮੈਂ ਕਹਿੰਦਾ ਜਿਹੜੀਆਂ ਵੱਖ ਵੱਖ ਧਿਰਾਂ ਨੇ, ਲੜ ਰਹੀਆਂ ਧਿਰਾਂ ਨੇ, ਉਹ ਕਿਸੇ ਮਸਲੇ 'ਤੇ ਲੜ ਰਹੀਆਂ ਨੇ, ਚਾਹੇ ਉਹ ਚਾਹੇ ਵਿਚਾਰ ਧਿਰਾਂ ਉਹਨਾਂ ਦੀ ਖੱਬੇ ਪੱਖੇ ਸੱਜੇ ਪੱਖੇ ਜਾਂ ਕੋਈ ਵੀ ਹੈ, ਸਾਨੂੰ ਉਹਨਾਂ ਨਾਲ ਵੀ ਵਿਚਾਰ ਵਟਾਂਦਰਾ ਬੈਠ ਕੇ ਕਰਨਾ ਚਾਹੀਦਾ। ਕਿਉਂਕਿ ਸਾਂਝੇ ਮਸਲਿਆਂ ਦੇ ਉੱਤੇ, ਮੰਨ ਲਓ ਪਾਣੀਆਂ ਦਾ ਮਸਲਾ ਬਹੁਤ ਵੱਡਾ ਮਸਲਾ, ਗੰਭੀਰ ਮਸਲਾ, ਘੱਟੋ ਘੱਟ ਇਸ ਮਸਲੇ ਤੁਸੀਂ ਇਕੱਠੇ ਹੋ ਸਕਦੇ ਹਾਂ ਨਾ। ਤਾਂ ਮੈਨੂੰ ਲੱਗਦਾ ਕਿ ਅੱਜ ਹਰ ਲੜ ਰਹੀ ਧਿਰ ਦੇ ਨਾਲ ਸਾਨੂੰ ਇੱਕ ਮਤ ਹੋਣਾ ਪੈਣਾ, ਵਿਚਾਰਧਾਰਾ ਆਪਣੀ ਰੱਖੋ, ਠੀਕ ਹੈ ਕੋਈ ਗੱਲ ਨਹੀਂ, ਪਰ ਸਾਨੂੰ ਘੱਟੋ ਘੱਟ ਉਸ ਮਸਲੇ ਉਸ ਮੁੱਦੇ ਦੇ ਉੱਤੇ ਇਕੱਠੇ ਹੋ ਕੇ ਲੜਨ ਦੀ ਲੋੜ। ਸਰਬੱਤ ਖਾਲਸਾ ਸਦਨ ਦੀ ਗੱਲ ਜਿਹੜੀ ਅੰਮ੍ਰਿਤਪਾਲ ਵੱਲੋਂ ਵੈਭਵ ਕਲਾਂ ਰੱਖੀ ਗਈ ਹੈ, ਜਿੱਥੇ ਸ਼ਹੀਦਾਂ ਦਾ ਸਥਾਨ ਹੈ, ਵੀ ਹਕੂਮਤ ਆਪਣੀ ਬਣਾਓ, ਤੁਹਾਡੇ ਕੋਲ ਆਪਣੀ ਸੱਤਾ ਆਪਣਾ ਕੁਛ ਹੋਵੇ, ਸਰਕਾਰਾਂ ਨੇ ਕੁਛ ਨਹੀਂ ਕਰਨਾ, ਆਉਣ ਵਾਲੇ ਸਮੇਂ ਅੰਦਰ ਇਕੱਤਰਤਾ ਬਹੁਤ ਵੱਡੀ ਹੋਣ ਜਾ ਰਹੀ ਹੈ। ਚਾਹੀਦੀ ਹੈ ਬਾਈ, ਪਰ ਮੈਂ ਗੱਲ ਜਿਵੇਂ ਪਹਿਲਾਂ ਕੀਤੀ ਕਿ 15 ਦਾ ਸਰਬੱਤ ਖਾਲਸਾ, ਤਾਂ ਉਹ ਸਰਬੱਤ ਖਾਲਸਾ ਨਿਕਲਿਆ ਨਹੀਂ ਕੁਛ, ਅਤੇ ਉਹਨੇ ਸਾਡੇ ਲੋਕਾਂ ਦੇ ਵਿੱਚ ਇੰਨੀ ਗਹਿਰੀ ਨਿਰਾਸ਼ਤਾ ਭਰਤੀ ਵੀ ਛੱਡੋ ਯਾਰ ਜਾਣ ਦਾ ਕੀ ਫਾਇਦਾ, ਇਕੱਠ ਕਰਦੇ ਆ ਸਟੇਜਾਂ 'ਤੇ ਜਾ ਕੇ ਲੀਡਰ ਬੋਲ ਕੇ ਤੁਰ ਜਾਂਦੇ, ਜਕਾਰੇ ਲਵਾ ਕੇ ਘਰਾਂ ਤੋਰ ਦਿੰਦੇ ਆ, ਕੋਈ ਅੱਗੇ ਪ੍ਰੋਗਰਾਮ ਦਿੰਦੇ ਨਹੀਂ ਹੈਗੇ। ਤਾਂ ਮੈਂ ਕਹਿੰਦਾ ਸੱਦਣਾ ਚਾਹੀਦਾ, ਪਰ ਸੱਦ ਕੇ ਉਹਦੇ ਵਿੱਚ ਕੋਈ ਠੋਸ ਪ੍ਰੋਗਰਾਮ ਦੇਣਾ ਚਾਹੀਦਾ, ਜਿਹਦੇ ਨਾਲ ਲੱਗੇ ਲੋਕਾਂ ਨੂੰ ਕਿ ਹਾਂ ਇਹਦਾ ਕੁਛ ਨਿਕਲਿਆ ਅਤੇ ਕੋਈ ਮਾੜਾ ਮੋਟਾ ਸਾਡਾ ਮਸਲਾ ਹੱਲ ਹੋਇਆ। ਲੱਗਦਾ ਵੀ ਇਕੱਤਰਤਾ ਹੋਏਗੀ ਵੱਡੀ ਤਾਂ ਕੁਛ ਨਿਕਲੇਗਾ ਉੱਥੋਂ। ਦੇਖੋ ਹੁਣ ਸਾਡੇ ਕੋਈ ਚਾਰਾ ਨਹੀਂ ਰਹਿ ਗਿਆ ਬਾਈ, ਸਾਡੇ ਕੋਲ ਇਕੱਠੇ ਹੋਣ ਤੋਂ ਬਿਨਾਂ ਕੋਈ ਚਾਰਾ ਨਹੀਂ, ਅਸੀਂ ਛਿੱਤਰ ਖਾ ਰਹੇ ਹਾਂ, ਮਰ ਰਹੇ ਹਾਂ, ਸਾਡੇ ਸਾਹਮਣੇ ਹੀ ਹਾਲਾਤ ਨੇ ਨਾ। ਦੇਖੋ ਅੱਜ ਭਾਈ ਦਲਜੀਤ ਸਿੰਘ ਬਿੱਟੂ ਉਹਨਾਂ ਨੇ ਸਾਰੀ ਸਿੱਖ ਕੌਮ ਨੂੰ ਉਰੇ ਇਕੱਠੀ ਹੋਣ ਵਾਸਤੇ ਸੁਨੇਹਾ ਦਿੱਤਾ ਸੀ, ਬਹੁਤ ਵਧੀਆ ਉਪਰਾਲਾ। ਪੁਰਾਤਨ ਸਮੇਂ ਦੇ ਵਿੱਚ ਵੀ ਸਿੱਖ ਕੌਮ ਦਿਵਾਲੀ ਦੇ ਦਿਨਾਂ ਵਿੱਚ ਅਕਾਲ ਤਖਤ ਸਾਹਿਬ 'ਤੇ ਇਕੱਠੀ ਹੋ ਕੇ ਵਿਚਾਰ ਵਟਾਂਦਰੇ ਕਰਦੀ ਹੁੰਦੀ ਸੀ ਕਿ ਕੌਮ ਨੇ ਅੱਗੇ ਕਿਸ ਤਰ੍ਹਾਂ ਵਧਣਾ। ਉਹਦੇ ਸੰਬੰਧ 'ਚ ਅੱਜ ਪੁਰਾਤਨ ਜਿਹੜੀ ਰਵਾਇਤ ਆ ਉਹਨੂੰ ਅੱਗੇ ਤੋਰਿਆ ਗਿਆ, ਬਹੁਤ ਵਧੀਆ ਗੱਲ ਹੈ। ਉਹਨਾਂ ਨੇ ਸਾਰੀ ਸਿੱਖ ਕੌਮ ਨੂੰ ਇੱਕ ਮਾਲਾ ਦੇ ਵਿੱਚ ਪਰੋਣ ਲਈ ਯਤਨ ਸ਼ੁਰੂ ਕੀਤੇ ਨੇ, ਜਿਹਦੀ ਹਰੇਕ ਸਿੱਖ ਜਥੇਬੰਦੀ ਸ਼ਲਾਘਾ ਕਰਦੀ ਹੈ। ਪੁਰਾਣੇ ਸਮੇਂ ਤੋਂ ਇਕੱਤਰਤਾ ਹੁੰਦੀਆਂ ਹੋ ਰਹੀਆਂ, ਹੁਣ ਵੀ ਇਕੱਤਰਤਾਵਾਂ ਬਹੁਤ ਹੋ ਰਹੀਆਂ ਤਲਵਾੜਾ ਸਾਹਿਬ, ਪਰ ਉਹਦੇ ਵਿੱਚੋਂ ਜੋ ਕੁਝ ਨਿਕਲਣਾ ਚਾਹੀਦਾ, ਸਿੱਖ ਸੰਗਤਾਂ ਕਹਿੰਦੀਆਂ ਵੀ ਉਹ ਤੱਤ ਜਿਹੜਾ ਨਿਕਲ ਕੇ ਉਹ ਬਾਹਰ ਆਉਂਦਾ ਨਹੀਂ, ਪੂਰਨ ਤੌਰ 'ਤੇ ਲਾਗੂ ਨਹੀਂ ਹੁੰਦਾ ਜਿਹੜਾ ਸਟੇਜਾਂ 'ਤੇ ਸਾਨੂੰ ਸੁਣਨ ਵਾਸਤੇ। ਹਾਂ ਹਾਂ ਬਿਲਕੁਲ, ਤੁਹਾਡੀ ਗੱਲ ਇਹ ਸਹੀ ਹੈ। ਸਰਬੱਤ ਖਾਲਸਾ ਹੋਇਆ ਸੀ ਚੱਬੇ ਦੀ ਧਰਤੀ 'ਤੇ, ਉਦੋਂ ਵੱਡਾ ਇਕੱਠ ਨਹੀਂ ਕਿਤੇ ਹੋ ਸਕਦਾ, ਹੈ ਨਾ। ਉਹਦੀ ਵੀ ਆਊਟਪੁੱਟ ਕੌਮ ਨੂੰ ਮਿਲੀ ਨਹੀਂ, ਉਸ ਤੋਂ ਬਿਨਾਂ ਵੀ ਹਰੇਕ ਬੰਦਾ ਸਟੇਜ 'ਤੇ ਤਾਂ ਬੋਲੀ ਜਾਂਦੇ ਹਾਂ ਆਪਾਂ, ਗਰਾਊਂਡ 'ਤੇ ਕੰਮ ਬਹੁਤ ਘੱਟ ਹੋ ਰਿਹਾ। ਸਾਰਿਆਂ ਨੂੰ ਇੱਕ ਇਹ ਛੱਡ ਕੇ ਕੰਮ ਗਰਾਊਂਡ 'ਤੇ ਕੰਮ ਕਰਨਾ ਚਾਹੀਦਾ, ਸਾਰੀ ਨਿੱਜ ਛੱਡ ਕੇ, ਹਉਮੈ ਹੰਕਾਰ ਛੱਡ ਕੇ, ਗੁਰੂ ਸਾਹਿਬ ਨੂੰ ਸਮਰਪਿਤ ਹੋ ਕੇ, ਏਕਤਾ ਕਰਕੇ ਕੌਮ ਦੀ ਔਰ ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰਨਾ ਚਾਹੀਦਾ, ਜਿਹਦੀ ਉਦਾਹਰਨ ਆਪਣੇ ਸਾਹਮਣੇ ਆ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਕਰਕੇ ਦਿਖਾਇਆ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਗਰਾਊਂਡ ਦੇ ਉੱਤੇ ਜਿਵੇਂ ਸਿੱਖ ਨੌਜਵਾਨੀ ਨੇ ਉਸ ਵੇਲੇ ਕੌਮ ਵੱਲੋਂ ਦਿੱਲੀ ਸਟੇਟ ਨੂੰ ਜਵਾਬ ਦਿੱਤਾ, ਉਹ ਵੀ ਬਾ ਕਮਾਲ ਸੀਗਾ, ਅਤੇ ਉਸ ਤਰ੍ਹਾਂ ਕੌਮ ਨੂੰ ਗਰਾਊਂਡ 'ਤੇ ਕੰਮ ਕਰਕੇ, ਸਾਰੀ ਕੌਮ ਨੂੰ ਇਕੱਠੇ ਕਰਕੇ ਪੰਜਾਬ ਦੀ ਔਰ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਗੱਲ ਕਰਨੀ ਚਾਹੀਦੀ ਹੈ। ਪੰਜਾਬ ਦੇ ਅੱਜ ਦੇ ਜੋ ਹਾਲਾਤ ਬਣਦੇ, ਵੱਖੋ ਵੱਖਰੇ ਧਰਮਾਂ ਦੇ ਨਾਮ 'ਤੇ ਜੋ ਵੱਖੋ ਵੱਖਰੀਆਂ ਅੰਦਰ ਕਟਾਕਸ਼ਾਂ ਲੈ ਕੇ ਚੱਲ ਰਿਹਾ, ਜੋ ਸਾਨੂੰ ਦੇਖਣ ਨੂੰ ਮਿਲ ਰਿਹਾ,
ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ? ਦੇਖੋ ਪੰਜਾਬ ਦੇ ਵਿੱਚ ਜਿਹੜਾ ਇਹ ਜੇ ਹੁੰਦਾ ਜਾਂ ਜੇ ਕੋਈ ਕਰਾਉਣਾ ਚਾਹੁੰਦਾ ਬਹੁਤ ਮਾੜੀ ਗੱਲ ਹੈ, ਕਿਉਂਕਿ ਸਾਡੇ ਗੁਰੂ ਸਾਹਿਬਾਨ ਨਹੀਂ ਸਾਨੂੰ ਇਸ ਗੱਲ ਦੀ ਇਜਾਜ਼ਤ ਦੇ ਕੇ ਗਏ। ਉਹ ਇਹ ਗੱਲ ਕਹਿ ਕੇ ਗਏ ਨੇ ਮਾਨਸ ਕੀ ਜਾਤ ਸਭੇ ਕੇ ਪਹਿਚਾਨ ਵੋ। ਜਿਸ ਧਰਤੀ 'ਤੇ ਆਪਾਂ ਖੜ੍ਹੇ ਹਾਂ ਉੱਥੇ ਸਾਡੇ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਨੇ ਜਿਹੜੇ ਸਭਨਾਂ ਲਈ ਖੁੱਲ੍ਹੇ ਨੇ, ਹੈ ਨਾ। ਇਸ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਜਿਹੜੇ ਪੰਜਾਬ ਪੱਖੀ ਨੇ, ਚਾਹੇ ਉਹ ਹਿੰਦੂ ਨੇ, ਚਾਹੇ ਮੁਸਲਿਮ ਨੇ, ਚਾਹੇ ਈਸਾਈ ਨੇ, ਚਾਹੇ ਹੋਰ ਕੋਈ ਵੀ ਹੈ, ਸਾਰਿਆਂ ਨੂੰ ਨਾਲ ਲੈ ਕੇ ਆਪਾਂ ਨੂੰ ਚੱਲਣਾ ਚਾਹੀਦਾ ਔਰ ਕੌਮ ਦੀ ਔਰ ਪੰਜਾਬ ਦੀ ਚੜ੍ਹਦੀ ਕਲਾ ਦੀ ਗੱਲ ਕਰਨੀ ਚਾਹੀਦੀ ਹੈ। ਹੋ ਕਿਵੇਂ ਸਕਦੀ ਹੈ ਪੂਰਨ ਤੌਰ 'ਤੇ ਜੇ ਗੱਲ ਕਰੀਏ ਜਿਸ ਸੋਚ ਨੂੰ ਲੈ ਕੇ ਸਾਡੀ ਸਿੱਖ ਕੌਮ ਚੱਲਦੀ ਹੈ ਵੀ ਸਾਡੀ ਕੌਮ ਜਿਹੜੀ ਆ ਪਹਿਲਾਂ ਵਾਲੇ ਸਮੇਂ ਮੁਤਾਬਕ ਅੱਜ ਵੀ ਉਹਦਾ ਗ੍ਰਾਫ ਉੱਥੇ ਹੋਵੇ, ਉਹ ਕਿਸ ਤਰੀਕੇ ਨਾਲ ਹੋ ਸਕਦਾ? ਦੇਖੋ ਇਹਦੇ ਵਾਸਤੇ ਇੱਕ ਤਾਂ ਜਿਹੜੀਆਂ ਛੋਟੀ ਛੋਟੀਆਂ ਆਪਾਂ ਜਥੇਬੰਦੀਆਂ ਛੋਟੇ ਛੋਟੇ ਵਿੰਗਾਂ 'ਚ ਵੰਡੇ ਹੋਏ ਹੈ ਉਹ ਨਿੱਜ ਔਰ ਹੋਮਿਓ ਆਪਾਂ ਨੂੰ ਸਭ ਨੂੰ ਛੱਡਣਾ ਪਊਗਾ। ਜਿਹੜੀ ਮੈਂ ਉਹ ਛੱਡਣੀ ਪਊਗੀ, ਤੂੰ 'ਤੇ ਆਉਣਾ ਪਊਗਾ, ਤੂੰ ਹੀ ਤੂੰ। ਅਕਾਲ ਪੁਰਖ ਵਾਹਿਗੁਰੂ ਨੂੰ ਸਮਰਪਿਤ ਹੋ ਕੇ ਆਪਾਂ ਨੂੰ ਸਾਰਿਆਂ ਨੂੰ ਤੁਰਨਾ ਪਊਗਾ ਔਰ ਮੈਂ ਭਾਈ ਸਾਹਿਬ ਉਹਨਾਂ ਨੂੰ ਅੱਜ ਇਸ ਗੱਲ ਦੀ ਪਹਿਲ ਵੀ ਕੀਤੀ ਹੈ ਕਿ ਮੈਂ ਆਪ ਨਿੱਜੀ ਤੌਰ 'ਤੇ ਕੋਈ ਵੀ ਅਹੁਦਾ ਨਹੀਂ ਲਊਂਗਾ। ਕੌਮ ਜੋ ਵੀ ਹੁਕਮ ਲਾਊਗੀ, ਚਾਹੇ ਝਾੜੂ ਲਾਉਣ ਦਾ ਕਿਤੇ ਹੁਕਮ ਲਾ ਦੇਵੇ ਅਸੀਂ ਉਹ ਵੀ ਲਾਵਾਂਗੇ, ਜੇ ਦਿੱਲੀ ਨਾਲ ਲੜਨ ਦਾ ਹੁਕਮ ਕੋਈ ਲਾ ਦੂੰ ਤਾਂ ਉਹ ਵੀ ਲੜਾਂਗੇ। ਇਸ ਵਾਸਤੇ ਪੰਜਾਬ ਦੀ ਔਰ ਚੜ੍ਹਦੀ ਕਲਾ ਵਾਸਤੇ ਆਪਾਂ ਨੂੰ ਨਿੱਜ ਹੋਮੇ ਆਪਣੀਆਂ ਧੜੇਬੰਦੀਆਂ ਸਾਰੀਆਂ ਛੱਡ ਕੇ ਇੱਕ ਹੋਣਾ ਚਾਹੀਦਾ, ਕਿਉਂਕਿ ਥਰੂ ਅ ਵਰਲਡ ਜਿਹੜੇ ਹਾਲਾਤ ਨੇ ਬਹੁਤ ਬਦਲ ਰਹੇ ਨੇ। ਸਿੱਖ ਕੌਮ ਨੂੰ ਵੀ ਜਿਹੜਾ ਆਉਣ ਵਾਲਾ ਸਮਾਂ ਉਹਦੇ ਲਈ ਤਿਆਰ ਹੋਣਾ ਚਾਹੀਦਾ, ਉਹਦੇ ਲਈ ਤਿਆਰ ਹੋਣਾ ਚਾਹੀਦਾ। ਜੇ ਆਪਾਂ ਉਹਦੇ ਲਈ ਤਿਆਰ ਹੋ ਗਏ ਆਉਣ ਵਾਲੇ ਸਮੇਂ ਲਈ ਤਾਂ ਸਿੱਖ ਕੌਮ ਬਹੁਤ ਕੁਛ ਖੱਟ ਜੂਗੀ ਜੋ ਬਦਲਾਅ ਹੋ ਰਹੇ ਨੇ ਉਹਦੇ ਵਿੱਚੋਂ, ਔਰ ਇਹ ਹੁਣੇ ਹੀ ਹੋਣੇ ਨੇ। ਅੰਮ੍ਰਿਤਸਰ ਤੋਂ ਜਸਕਰਨ ਸਿੰਘ ਦੀ ਰਿਪੋਰਟ, ਦ ਪਬਲਿਕ ਟਾਈਮਸ।